वस कन्य वे जन इस मन को नित आशा आ
संत जना Shut the ass up.
ढूंढ कर दी कोई मेरा शिकार मेरी निगाह विच पाए। गुरु कहते ने मैं कई लोग ऐसे ही देखे ने रात वाले टॉपिक नाल जोड़ना चाहना के जोगी ने खिंथा ते त्याग दी जल गई कोयला भाई पर घर बार छाड़ के उस संसार दी खिंथा नु त्याग के ए वेख के संसार दी खिंथा दे द्वाले अग ही अग गई कबीर खिंथा जल कोयला भाई
पहले एक लफ्ज कबीर परदेसी के घाघरे चो दिस लागी आग किंता जल कोयला भरी ताकि आंच ना लाग। उत्थे मसला सी परदेसी बन के इस संसार दे विच आया ओनू ए शरीर दा मनुखा जन्म दा जीवन दा घर मिल गया पर बदकिस्मती इस घर दे चुफेरे विकारां दी विचारां दी भोगां दी अग ही अग बली होई सी माया अग सब कुछ हर पासे अग बल रही सी। हुण अगले पासे ख्याल आया सी ओ ए भी वेख के अग कुछ लोग उन्होंने संसार त्याग दिता आ गए संसार विच जीव कुछ संसार विच जीव आ गए उन्होंने वेख्या संसार विच काम क्रोध लोभ मोह अहंकार ईर्खा द्वैखता आसा तृष्णा अग दे पड़बड़ बल रहे ने चौदिस लागी आग ते ओ लोग इस संसार दी आग सेक तो घबरांदे होए उन्होंने संसार त्याग दिता। उन्होंने असी की कहने योगी क्योंकि अगले श्लोक में योगी नू लै तुरे किंता जल कोयला भाई खापर फूट फूट योगी बपरा खेले आसन रही विभूत। योगी जेडे सन उन्होंने संसार त्याग दिता योग मत इस तरह अख्तियार की पहली बदकिस्मती के इस संसार का घर मिलिया ये देश मिलिया इतने परदेसी होए जिन्हें इतने परदेसी होया इतने चौहेरे अग ही अग सी। ते अगले पासे है कि जे उन्हें संसार दे इन्हें दुखां नू वेख के संसार छड़िया छड़िया तो कहन लगे अगली बदकिस्मती इन्हां नू एक मन मिल गया जिहड़ा इन्हां नू दिसदा नहीं। अगले पासे लफ़ज़ आ गए और उत्थे झुकना चाह मैं अज दे इस प्रकरण नू उत्थे लेना चाह रात भी लफ़ज़ जोगी ने घर बार दुनिया छड़ दी पर माने नू पता ही ना लगा नाल ही चला गया। उन्हें खापर दा कासे दा रूप धारण कर लिया जिंदे विच मंगता जोगी मंगता है केड़ी अजीब गल मन कैसा जालिम है राजे नू मंगता बढ़ा दिता नाल चला गया कोई भी चला जाता पर मन गया ते नाल मनसा भी गई क्योंकि रात लफ़ज़ सन मन दी आसा अपनियां उन्हू कहिंदे ने मनसा ओ अपनियां मनसा विच उन्हें इन्ना गलतान कीता कि राजे नू मंगता बढ़ा दिता चलो घर बार ते छड्डिया सी जिस भगती वाले पासे लगता उत्थे जाके भी मंगता बन गया पर्थरी की सी राजा मंगता बन गया हाथ विच कासा फड़ लिया मंगन चढ़ पिया ए मजबूर किने कीता पर्थरी नू मंगता बनना पेट दी भुख ने मन दी चाहत कह लगे चंगा मन है घर तो छड़िया पर मन नाल ही आ गए ते अपनियां मनसा भी नाल ही लै आया। गुरु ने आखिया ग्रह ताजे बन खाई
ਛੱਡ ਦਿੱਤਾ। ਵਣਾਂ ਵਿੱਚ ਚਲਾ ਗਿਆ ਜੋਗੀ ਦੀ ਅਵਸਥਾ। फल फूल पत्ते खा के गुजारा भी करना चाहिया, पर फिर भी मन ने चाहत पैदा की कि चलो किसी गृहस्थी के दर तो कुछ मंग लिया। मंगता बनाता जेडे मन के अंदर विकार खाना ये रस भी तो एक विकार ने। मनुख बहुतात जेडे ने इसे रसा के बन्ने हुए ही दुख भोग रहे हैं। रोटी खानी औखी नहीं, रोटी कमानी औखी है। संसार अंदर जे कोई ओवर टाइम लगाता है, जे कोई दो दो जॉब करता है, जे कोई चोरी करता है, जे कोई करप्शन करता है, बदले में की करता है ऐश ਕਹਿੰਦਾ ਮੈਂ ਰੋਟੀ ਕਮਾ ਰਿਹਾ। ਰੋਟੀ ਕਮਾ ਰਿਹਾ ਤੇ ਇੰਨਾ ਦੁਖੀ ਹੋ ਰਿਹਾ। ਗੁਰੂ ਨੇ ਐਵੇਂ ਬਾਣੀ ਵਿੱਚ ਨਹੀਂ ਆਖਿਆ, ਕਹਿਣ ਲੱਗੇ ਮੈਂ ਦੇਖਦਾ ਕਿ ਯਾਰ ਇਹ ਦੁਨੀਆ ਕੈਸੀ ਹੈ, ਜੇ ਇਹਨੂੰ ਸਹੇੜ ਲਈਏ, ਇਹਨੂੰ ਪ੍ਰਾਪਤ ਕਰ ਲਈਏ ਤਾਂ ਵੀ ਦੁਖੀ, ਪ੍ਰਾਪਤ ਕਰਨ ਵਾਸਤੇ ਦੁਖੀ, ਦੁਨੀਆ ਦੀ ਕਮਾਈ ਕਰਨ ਲੱਗਿਆ, ਦੁਨੀਆ ਵੱਡੀ ਬਣਾਉਣ ਲੱਗਿਆ। ਆ ਸੰਸਾਰ ਜਿਹੜਾ ਹਰ ਜਿੰਨਾ ਕੁਝ ਵੀ ਮਨੁੱਖਾ ਡੰਬਰ ਕਰਦਾ ਦੁਨੀਆ ਦਾ ਹੀ ਕਰਦਾ। ਦੁਨੀਆ ਜਿਉਂ ਜਿਉਂ ਵੱਡੀ ਬਣਾਏਗਾ ਤੇ ਉਹ ਤਿਉਂ ਵੀ ਦੁਖੀ ਹੋਏਗਾ, ਤਾਂ ਹੀ ਔਖਾ ਹੋ ਕੇ ਕਮਾਏਗਾ। ਤੇ ਜੇ ਵਾਹਿਗੁਰੂ ਨਾ ਕਰੇ ਕਿਸੇ ਵੇਲੇ ਦੁਨੀਆ ਹੱਥੋਂ ਚਲੀ ਜਾਏ, ਕੋਈ ਘਾਟਾ ਪੈ ਜਾਏ ਤਦ ਵੀ ਦੁੱਖ, ਜੇ ਆ ਗਈ ਤਦ ਵੀ ਦੁੱਖ, ਗਈ ਚਲੀ ਤਦ ਵੀ ਦੁੱਖ। ਗੁਰੂ ਨੇ ਬਾਣੀ ਵਿੱਚ ਆਖਿਆ, ਕਹਿਣ ਲੱਗੇ ਦੁਖੀ ਦੁਨੀ ਸਹੇੜੀਏ, ਜਾਏ ਤਾਂ ਲੱਗੇ ਦੁੱਖ। ਗੁਰਬਾਣੀ ਨੇ ਹਰ ਕਿਹਾ ਮਨੁੱਖ ਦੀ ਜ਼ਿੰਦਗੀ ਨੂੰ ਨੇੜਿਓਂ ਹੋ ਕੇ ਬਚਿਆ ਗੁਰੂ। ਸ੍ਰੀ ਗੋਬਿੰਦ ਸਾਹਿਬ ਸਾਡੀ ਜ਼ਿੰਦਗੀ ਆਮ ਜੀਵਨ ਦੀ ਕਹਾਣੀ ਹੈ, ਬਾਹਰਲੀਆਂ ਫਿਲਮਾਂ ਨੇ, ਸਾਡੀ ਅਸਲ ਫਿਲਮ ਹੈ। ਕਹਿਣ ਲੱਗੇ ਦੁਖੀ ਦੁਨੀ ਸਹੇੜੀਏ, ਜਾਏ ਤਾਂ ਲੱਗੇ ਦੁੱਖ। ਜੇ ਇਹਨੂੰ ਸਹੇੜੀਏ, ਪ੍ਰਾਪਤ ਕਰੀਏ ਤਾਂ ਵੀ ਦੁਖੀ ਹੋ ਕੇ, ਤੇ ਜੇ ਚਲੀ ਜਾਏ ਕਿਸੇ ਕਾਰਨ ਹੱਥੋਂ ਤਦ ਵੀ ਦੁਖੀ ਹੋ ਕੇ। ਹੁਣ ਇਸ ਸ਼ਬਦ ਵਿੱਚ ਵੀ ਗੁਰੂ ਨੇ ਇਹੋ ਗੱਲ ਆਖੀ, ਕਹਿਣ ਲੱਗੇ ਦੁਨੀਆ ਦੇ ਦੁੱਖ ਵੇਖ ਕੇ, ਚਾਰ ਚੁਫੇਰੇ ਬਲਦੀ ਹੋਈ ਅੱਗ ਦੇਖ ਕੇ ਕੋਈ ਜੋਗੀ ਬਣ ਗਿਆ। ਉਹਨੇ ਆਖਿਆ ਮੈਂ ਘਰ ਬਾਰ ਛੱਡ ਦੇ, ਪਰ ਇੱਕ ਦੁਖਾਂਤ ਵਾਪਰ ਗਿਆ। ਇੱਕ ਉਹ ਚੀਜ਼ ਤੇਰੇ ਨਾਲ ਤੁਰ ਪਈ ਜਿਹਦਾ ਤੈਨੂੰ ਵੀ ਪਤਾ ਨਹੀਂ ਲੱਗਿਆ, ਉਹ ਸੀ ਮਨ। ਮਨ ਦਾ ਤਾਂ ਤੈਨੂੰ ਪਤਾ ਹੀ ਕੋਈ ਨਹੀਂ, ਤੂੰ ਮਨ ਨੂੰ ਪਛਾਣਦਾ ਵੀ ਕੋਈ ਨਹੀਂ। ਜੇ ਮਨੁੱਖ ਨੂੰ ਪਤਾ ਲੱਗ ਜਾਏ ਮਨ ਆ ਹੈ ਤੇ ਇਹਦੀਆਂ ਆਦਤਾਂ ਹੈ, ਮਨ ਦਾ ਸੁਭਾਅ ਹੈ, ਤਾਂ ਹੋ ਸਕਦਾ ਜੋਗੀ ਮਨ ਵੀ ਛੱਡ ਜਾਂਦਾ। ਦੁਨੀਆ ਛੱਡਣ ਨਾਲ ਕਹਿੰਦਾ ਤੂੰ ਹੀ ਚਲਾ ਜਾ, ਮੈਨੂੰ ਤੇਰੀ ਵੀ ਲੋੜ ਨਹੀਂ, ਕਿਉਂਕਿ ਤੂੰ ਫੁਰਨੇ ਹੀ ਫੁਰਨੇ ਨੇ। ਮੈਂ ਅਫੁਰ ਅਵਸਥਾ ਦੀ ਸਮਾਧੀ ਲਾਉਣੀ ਹੈ, ਉੱਥੇ ਫੁਰਨੇ ਦੀ ਥਾਂ ਕੋਈ ਨਹੀਂ। ਅਫੁਰ ਅਵਸਥਾ ਕਿਹਨੂੰ ਕਹਿੰਦੇ ਨੇ? ਜਿਹਨੂੰ ਸਮੂਹ ਅਵਸਥਾ ਕਹਿੰਦੇ, ਉੱਥੇ ਕੁਝ ਵੀ ਨਹੀਂ। ਹੇ ਮਨ ਤੂੰ ਫੁਰਨੇ ਦਿਨ ਰਾਤ ਪੈਦਾ ਕਰਨੇ ਨੇ, ਤੂੰ ਆਸਾਂ ਦਿਨ ਰਾਤ ਪੈਦਾ ਕਰਨੀਆਂ ਨੇ, ਲਿਸਟ ਤੇਰੀ ਬੜੀ ਲੰਬੀ ਹੈ, ਕਦੀ ਮੁੱਕਣੀਆਂ ਹੀ ਨਹੀਂ ਆਸਾਂ ਤੇਰੀਆਂ, ਮੈਨੂੰ ਤੂੰ ਵੀ ਨਹੀਂ ਚਾਹੀਦਾ। ਜੇ ਜੋਗੀ ਨੂੰ ਪਤਾ ਲੱਗ ਜਾਂਦਾ, ਮੁਸ਼ਕਿਲ ਹੈ, ਜੋਗੀ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਮੇਰੇ ਨਾਲ ਕੌਣ ਜਾ ਰਿਹਾ, ਕਿਉਂਕਿ ਮਨ ਵੇਖਿਆ ਕੋਈ ਨਹੀਂ। ਗੁਰੂ ਨੇ ਬਾਣੀ ਵਿੱਚ ਇਸ ਗੱਲ ਦਾ ਫੈਸਲਾ ਕੀਤਾ, ਕਹਿਣ ਲੱਗੇ
साथ विच हो रहा सी, तू अजे तक मन नूं जानदा ही नहीं, तन नूं जानदा है। मैं इसलिए एक बार कीती सी, मनुख दा तन रोगी होवे डॉक्टर कोल जांदा, मन रोगी हो जांदा गुरु कोल जाणा सी जांदा ही नहीं, उहदा इलाज ही कोई नहीं। जन्म जन्म के इस मन को मन मैला हो, तन मैला होवे वाशरूम में जाके धोता है, साबण लगांदा है, मन नूं धोंदा ही नहीं। हालांकि गुरु आख रहे हैं मन मैले सब कुछ मैला, तन धोते मन अच्छा ना होए, मन रोगी है डॉक्टर को नहीं जा, मन दा रोग दा डॉक्टर जिहड़ा उहदे कोल जांदा ही नहीं। क्यों नहीं जांदा? क्योंकि तन दी मैल, तन दा रोग मनुख नूं दिसदा है, मन का रोग दिसदा नहीं, मन की मैल दिसदी नहीं। क्यों नहीं दिसदी? क्योंकि मन ही नहीं दिसदा, मन दिसे ते तां मैं पानी भी चाख दिता कह लगे। सन का दिक नारद मुन से खा, तिन भी तन में मन नहीं देखा, तन में मनुआ क्योंकि रब नहीं दिसदा, इसलिए उन्हें अपना टिकाना भी सूक्ष्म बनाया है। सूक्ष्म ने सूक्ष्म विच रहना है, रब अजूनी है, वो अकाल पुरुष जेड़ा है वो दिसदा नहीं, सूक्ष्म है, उसने अपना टिकाना भी सूक्ष्म बनाया, जेड़ा दिसदा नहीं वो है मन, है तन विच ही। गुरु आखदे ने नारद मुनि जिहड़ा हर थां ते पहुंच सकदा है, इक एग्जांपल दे रहे ने इन्हां दे खास मुताबिक कि नारद मुनि एक ओ देवता है जिहड़ा देवतियां दे हर विष्णु दे दरबार जिथे कोई नहीं जा सकदा, इन्हां दे इतिहास दे मुताबिक उत्थे भी नारद जा पहुंचदा है, हर थां ते पहुंचदा है। ते गुरु कहंदे ने नारद कोलों पुछो तू कदे मन दे घर विच वी गया? ਉੱਥੇ ਤਾਂ ਰੱਬ ਬੈਠਾ, ਇਸੇ ਲਈ ਰੱਬ ਤੇ ਦੇਵ ਦੇ ਦੇਵੀ ਦੇਵਤੇ ਨਹੀਂ ਪਹੁੰਚ ਸਕੇ, ਕਿਉਂਕਿ ਰੱਬ ਬੈਠਾ ਮਨ ਵਿੱਚ, ਮਨ ਤੱਕ ਕੋਈ ਵੀ ਨਹੀਂ ਪਹੁੰਚਿਆ, ਅਜੇ ਵੇਖਿਆ ਹੀ ਨਹੀਂ ਉਹਨਾਂ ਤਨ ਵਿੱਚ ਮਨ। ਗੁਰੂ ਆਖਦੇ ਛੱਡਦਾ ਹੈ ਕਿ ਕਿੱਥੇ ਚਲਾ ਗਿਆ, ਕਿਵੇਂ ਮਨ ਦਾ ਵੀ ਪਤਾ ਨਹੀਂ ਲੱਗਦਾ। ਉਹ ਫੁਰਨਿਆਂ ਦਾ ਸੰਗ੍ਰਹਿ ਜਿਹੜਾ, ਜਿਸ ਵੇਲੇ ਤਨ ਚਲਾ ਜਾਂਦਾ ਉਦੋਂ ਫੁਰਨੇ ਕਿੱਥੇ ਚਲੇ ਜਾਂਦੇ ਨੇ? ਪਰ ਕਿੱਥੇ ਸੀ ਜਿਹੜਾ ਸਾਰੀ ਜ਼ਿੰਦਗੀ ਇੱਕ ਇੱਕ ਸਿਆਣ ਪਿੱਛੇ ਲੜਦਾ ਰਿਹਾ, ਜੇ ਉਹਦੇ ਉੱਤੋਂ ਕੋਈ ਕਫਨ ਵੀ ਲਾ ਲਵੇ ਤੇ ਕੋਈ ਇਹ ਨਹੀਂ ਆਖਦਾ ਵੀ ਠਹਿਰ ਜਾਓ ਵੀ ਮੇਰਾ ਕਫਨ ਹੈ, ਫੁਰਨੇ ਕੋਈ ਨਹੀਂ ਰਹਿੰਦੇ, ਸੰਬੰਧ ਕੋਈ ਨਹੀਂ ਰਹਿੰਦਾ। ਗੁਰੂ ਬਾਣੀ ਵਿੱਚ ਆਖਦੇ ਕਹਿੰਦੇ ਨੇ ਜਦੋਂ ਤਨ ਛੱਡ ਜਾਂਦਾ ਹੈ
ਉਦੋਂ ਨਿਹਰੇ ਜੀਵ ਦਾ ਪਤਾ ਨਹੀਂ ਲੱਗਦਾ, ਮਨ ਦਾ ਵੀ ਪਤਾ ਨਹੀਂ ਲੱਗਿਆ ਕਿੱਥੇ ਜਾਂਦਾ, ਕਿਉਂਕਿ ਮਨ ਨਾ ਦਿਸਦਾ ਹੈ ਮਨੁੱਖ ਨੂੰ, ਨਾ ਇਹਦੀ ਨਿਗਾਹ ਦੇ ਘੇਰੇ ਵਿੱਚ ਹੈ। ਸਾਧਕ ਨੂੰ ਕਹਿੰਦੇ ਨੇ ਜਿਹੜਾ ਕਿਸੇ ਦੇ ਕੰਟਰੋਲ ਵਿੱਚ ਨਾ ਹੋਵੇ, ਸਾਧਨਾ ਵਿੱਚ ਨਾ ਹੋਵੇ। ਕਹਿਣ ਲੱਗੇ ਕੋਈ ਹੀ ਮਨੁੱਖ ਜਿਹੜਾ ਇਸ ਅਸਾਧ ਮਨ ਨੂੰ ਸਾਧ ਸਕਦਾ ਹੈ। ਵਸ ਵਿੱਚ ਆਉਣ ਦਾ ਮਸਲਾ ਵੀ ਹੋਈ ਹੈ, ਮਨ ਅਸਾਧ ਸਾਧ ਜਨ ਕੋਏ। ਅਗਲੇ ਪਾਸੇ ਵਿੱਚ ਐਗਜ਼ਾਮਪਲ ਅਚਰ ਚਰੈ ਪਸ਼ੂ ਨਾਲ ਅਸੀਂ ਚਰਨ ਆਖਦੇ ਹਾਂ, ਉਹਨੇ ਚਰ ਲਿਆ, ਪੱਠੇ ਚਰ ਲਏ ਨੇ। ਚਰ ਦਾ ਅਰਥ ਹੈ ਖਾਣਾ। ਜਿਹੜੀ ਚੀਜ਼ ਨਾ ਖਾਧੀ ਜਾਣ ਵਾਲੀ ਹੋਵੇ ਉਹਨੂੰ ਖਾ ਲੈਣਾ ਮਨੋਂ ਇਹ ਚੀਜ਼ ਹੀ ਹੈ। ਜਿਹੜਾ ਮਨ ਅਸਾਧਿਆ ਹੈ, ਨਹੀਂ ਸਾਧੇ ਜਾਣ ਵਾਲਾ, ਉਹਨੂੰ ਸਾਧ ਲੈਣਾ। ਨਿਰਮਲ ਹੋਏ ਕਿਵੇਂ ਹੋਵੇ? ਲਓ ਇਹ ਕੋਈ ਸਵਾਲ ਹੈ। ਕਹਿਣ ਲੱਗੇ ਨਤੀਜਾ ਇਹ ਨਿਕਲਿਆ, ਉਹ ਮਨ ਜਿਹੜਾ ਦਿਸਦਾ ਨਹੀਂ, ਉਹ ਮਨ ਜਿਹੜਾ ਪਛਾਣਿਆ ਨਹੀਂ ਜਾਂਦਾ, ਜੋਗੀ ਨੇ ਘਰ ਬਾਰ ਸੰਸਾਰ ਛੱਡ ਦਿੱਤਾ ਪਰ ਮਨ ਨਾਲ ਹੀ ਚਲਾ ਗਿਆ, ਮਨ ਨਾਲ ਹੀ ਚਲਾ ਗਿਆ, ਉਹਨੂੰ ਪਤਾ ਹੀ ਨਹੀਂ ਲੱਗਿਆ, ਮਨ ਨਾਲ ਹੀ ਚਲਾ ਗਿਆ। ਉਹਨੇ ਉਹਨੂੰ ਰਾਜੇ ਤੋਂ ਭਿਖਾਰੀ ਬਣਾ ਦਿੱਤਾ ਪਰ ਉਹਨੂੰ ਪਤਾ ਹੀ ਨਹੀਂ ਲੱਗਾ। ਇਸੇ ਲਫ਼ਜ਼ ਆਏ ਛੱਡ ਸਕਿਆ, ਘਰ ਬਾਰ ਛੱਡਣ ਵਾਲਾ ਇਹ ਨਾ ਵੇਖ ਸਕਿਆ ਮੇਰੇ ਨਾਲ ਕੌਣ ਜਾ ਰਿਹਾ ਹੈ, ਉਹ ਜਾ ਰਿਹਾ ਸੀ ਮਨ। ਤੇ ਮਨ ਨੇ ਮਨਸਾ ਦੀਆਂ, ਮਨ ਦੀਆਂ ਇੱਛਾਵਾਂ ਦੀਆਂ ਪੰਡਾਂ ਬੰਨੀਆਂ ਹੋਈਆਂ ਸਨ, ਪੰਡਾਂ ਬੰਨੀਆਂ ਹੋਈਆਂ ਸਨ, ਨਾਲ ਸੀ ਉਹ ਮਨਸਾ ਨਾਲ ਹੀ ਚਲੀ ਗਈ। ਰਾਤ ਵੀ ਆਪਾਂ ਇਸ ਚੀਜ਼ ਨੂੰ ਨਾਲ ਜੋੜਨਾ ਚਾਹੁੰਦਾ, ਆਏ ਸਨ ਆਸਾ ਮਨਸਾ ਸਦ ਉੱਤੇ ਆ ਗਏ, ਜਗ ਤੇ ਰਹੇ ਮੇਰਾ ਸੁੱਖ। ਮਨਸਾ ਦੀਆਂ ਪੰਡਾਂ ਨਾਲ ਹੀ ਲੈ ਆਇਆ, ਘਰ ਬਾਰ ਤਾਂ ਛੱਡਿਆ ਪਰ ਮਨਸਾ ਨਾ ਗਈ। ਜੋਗੀ ਤਾਂ ਬਣਿਆ ਪਰ ਮਨਸਾ ਨਾ ਗਈ। ਹੁਣ ਇੱਥੇ ਆਪਾਂ ਇਸ ਤੋਂ ਅੱਗੇ ਵਧਣਾ, ਮੈਂ ਉਸ ਨਾਲ ਤਾਂ ਜੋੜਨਾ ਚਾਹੁੰਦਾ ਸੀ, ਇਸ ਤੋਂ ਅੱਗੇ ਵੀ ਵਧਣਾ। ਮਨਸਾ ਕਿਵੇਂ ਬਣਦੀ ਹੈ? ਮਨ ਦੀ ਮਨਸਾ ਕਿਵੇਂ ਖਤਮ ਹੁੰਦੀ ਹੈ? ਮਨ ਤਾਂ ਨਾਲ ਆ ਗਿਆ, ਤੇ ਇਹ ਵੀ ਗੁਰਬਾਣੀ ਅੰਦਰ ਬਾਰ ਬਾਰ ਆ ਗਿਆ ਕਿ ਮਨ ਬਿਨਾਂ ਕੋਈ ਵੀ ਕੰਮ ਨਹੀਂ ਹੁੰਦਾ। ਜੇ ਘਰ ਬਾਰ ਛੱਡਿਆ ਤਾਂ ਮਨ ਛੱਡਿਆ ਤੇਰਾ ਗੁਜ਼ਾਰਾ ਹੀ ਨਹੀਂ ਸੀ ਹੁੰਦਾ, ਕਿਉਂਕਿ ਮਨ ਛੱਡਿਆ ਤਾਂ ਤੂੰ ਭਗਤੀ ਵੀ ਨਹੀਂ ਸਾ ਕਰ ਸਕਦਾ, ਕਿਉਂਕਿ ਉੱਥੇ ਵੀ ਲਫ਼ਜ਼ ਪਿਛਲੇ ਦਿਨ ਵਿੱਚ ਆਏ ਸਨ ਕਿ ਰਾਮ ਰਾਮ ਸਭ ਕੋ ਕਹੇ, ਕਹਿਆ ਰਾਮ ਨਾ ਹੋਏ ਗੁਰ ਪ੍ਰਸਾਦੀ ਰਾਮ ਮਨ ਵਸਿਆ। ਉੱਥੇ ਵੀ ਮਨ ਦੀ ਲੋੜ ਹੈ।
ਇਸ ਲਈ ਜੇ ਭਲਾ ਤੂੰ ਮਨ ਨੂੰ ਪਛਾਣ ਵੀ ਲੈਂਦੋ ਤਾਂ ਕੀ ਮਨ ਨੂੰ ਛੱਡ ਆਉਂਦਾ ਲਓ ਹਰ ਗੱਲ ਦਾ ਗੁਰੂ ਐਗਜ਼ਾਮਪਲ ਦੇ ਕੇ ਗੱਲ ਸਮਝਾਉਣਾ ਚਾਹੁੰਦੇ ਕਹਿੰਦੇ ਜੇ ਭਲਾ ਤੂੰ ਮਨ ਨੂੰ ਪਛਾਣ ਬਹੁਤੇ ਲੋਕ ਤਾਂ ਉਹ ਨੇ ਕਿ ਜਿਹੜੇ ਸੰਕਾਦਿਕ ਨਾਰਦ ਮਨ ਸਿੱਖਾ ਤਿੰਨ ਬੀਤਣ ਮੈਂ ਮਨ ਨਹੀਂ ਪੇਖਾ ਮਨ ਦੀ ਕਿਸੇ ਨੂੰ ਵਾਕਫੀਅਤ ਹੀ ਕੋਈ ਨਹੀਂ ਮਨ ਮੈਲਾ ਵੀ ਹੋ ਰਿਹਾ ਮਨ ਰੋਗੀ ਵੀ ਹੋ ਰਿਹਾ ਮਨ ਤੈਨੂੰ ਰਾਜੇ ਤੋਂ ਭਿਖਾਰੀ ਵੀ ਮੰਗਤਾ ਵੀ ਬਣਾ ਰਿਹਾ ਪਰ ਤੈਨੂੰ ਪਤਾ ਹੀ ਨਹੀਂ ਲੱਗਿਆ ਹੁਣ ਦੂਜੇ ਪਾਸੇ ਆਉਂਦੇ ਨੇ ਕਹਿੰਦੇ ਹਰ ਪੱਖ ਮੈਂ ਸਮਝਾਉਣਾ ਚਾਹੁੰਦਾ ਜੇ ਭਲਾ ਤੈਨੂੰ ਪਤਾ ਲੱਗ ਜਾਂਦਾ ਫਿਰ ਤੂੰ ਮਨ ਛੱਡ ਆਉਂਦਾ ਫਿਰ ਵੀ ਤੇਰਾ ਕੰਮ ਨਹੀਂ ਸੀ ਚੱਲਣਾ ਕਿਉਂਕਿ ਭਗਤੀ ਵੀ ਮਨ ਬਿਨਾਂ ਨਹੀਂ ਹੋਣੀ ਜੇ ਤੂੰ ਸਿਰਫ ਮੂੰਹ ਨਾਲ ਰਾਮ ਰਾਮ ਕਹੀ ਜਾਏ ਕਹਿਆ ਰਾਮ ਨਾ ਹੋਏ ਉੱਥੇ ਵੀ ਤੈਨੂੰ ਮਨ ਦੀ ਲੋੜ ਤੇ ਮਨ ਘਰ ਛੱਡ ਕੇ ਆ ਕੇ ਦੁਨੀਆਂ ਦੇ ਤਿਆਗਣ ਵਾਂਗੂ ਮਨ ਵੀ ਤਿਆਗ ਕੇ ਆ ਕੇ ਤੇਰੀ ਭਗਤੀ ਵੀ ਨਹੀਂ ਸੀ ਹੋਣੀ ਅਗਲਾ ਮਸਲਾ ਆ ਗਿਆ ਇਸ ਲਈ ਮਨ ਨੂੰ ਛੱਡਣ ਦੀ ਗੱਲ ਨਾ ਕਰ ਲਓ ਗੁਰੂ ਅੱਗੇ ਗੱਲ ਸਮਝਾਉਣਾ ਚਾਹੁੰਦੇ ਕਹਿੰਦੇ ਨੇ ਬਿਲਕੁਲ ਮੈਂ ਤੈਨੂੰ ਇਹ ਨਹੀਂ ਕਹਿੰਦਾ ਤੂੰ ਮਨ ਵੀ ਛੱਡ ਦੇ ਮਨ ਨੂੰ ਬਿਲਕੁਲ ਨਾ ਛੱਡ ਮਨ ਬਿਨਾਂ ਤੇਰਾ ਗੁਜ਼ਾਰਾ ਹੀ ਨਹੀਂ ਮਨ ਬਿਨਾਂ ਤੇਰਾ ਗੁਜ਼ਾਰਾ ਹੀ ਸਿਰਫ ਮਨ ਦੀ ਆਸਾ ਜਿਹੜੀ ਹੈ ਉਹ ਛੱਡ ਕੇ ਉਹਦੀ ਮਨਸਾ ਜਿਹੜੀ ਹੈ ਉਹਨੂੰ ਬਦਲ ਦੇ ਬਸ ਮਨਸਾ ਬਦਲ ਦੇ ਗੁਰਬਾਣੀ ਵੱਲ ਆਓ ਸਭ ਨੂੰ ਹਰ ਗੱਲ ਦਾ ਜਵਾਬ ਦਿੰਦੇ ਕਹਿੰਦੇ ਨੇ ਮਨ ਨਹੀਂ ਛੱਡਣਾ ਮਨਸਾ ਤਾਂ ਮਨ ਦੇ ਦਾ ਹਿੱਸਾ ਹੈ ਜਿੱਥੇ ਮਨ ਰਹੇਗਾ ਉੱਥੇ ਮਨਸਾ ਰਹਿਣਗੀਆਂ ਕਿਉਂਕਿ ਉਹ ਮਨ ਵਿੱਚੋਂ ਹੀ ਪੈਦਾ ਹੁੰਦੀਆਂ ਇੱਛਾਵਾਂ ਜਿੰਨੀਆਂ ਨੇ ਉਹ ਮਨ ਵਿੱਚੋਂ ਪੈਦਾ ਹੁੰਦੀਆਂ ਇਸ ਲਈ ਮਨ ਹੈ ਹੀ ਆਸਾ ਦਾ ਫੁਰਨਿਆਂ ਦਾ ਕੇਂਦਰ ਇਹਦੇ ਫੁਰਨੇ ਕਦੀ ਖਤਮ ਹੀ ਨਹੀਂ ਹੋਣੇ ਹਾਂ ਤੈਨੂੰ ਇੱਕ ਤਰੀਕਾ ਹੈ ਕਿ ਤੂੰ ਉਸ ਮਨਸਾ ਨੂੰ ਬਦਲ ਲਵੇ ਗੁਰਬਾਣੀ ਕੋਲ ਪੁੱਛੋ ਸਤਿਗੁਰੂ ਜਵਾਬ ਦਿੰਦੇ ਨੇ ਕਹਿੰਦੇ ਗੋਬਿੰਦ ਉਜਲ ਰੱਬ ਪਵਿੱਤਰ ਹੰਸਾ ਤੋਂ ਭਾਵ ਹੈ ਉਹਦਾ ਜਨਮ ਉਹਦਾ ਅੰਸ਼ ਜੀਵ ਕਿਉਂਕਿ ਗੁਰਬਾਣੀ ਅੰਦਰ ਅਨੇਕਾਂ ਤੌਰ ਤੇ ਹੰਸ ਦਾ ਮਤਲਬ ਜੀਵ ਆਇਆ ਹੈ ਜਿਹੜਾ ਅੰਦਰ ਸਾਡੇ ਜੀਵ ਹੈ ਇਹ ਵੀ ਉਸੇ ਤਰ੍ਹਾਂ ਕਹਿ ਕਬੀਰ ਹਮ ਰਾਮ ਕੇ ਹੰਸ ਕਹਿਣ ਲੱਗੇ ਉਹ ਉੱਜਲ ਹੈ ਨਿਰਮਲ ਹੈ ਤੇ ਰਾਤ ਦੇ ਲਫ਼ਜ਼ ਮੁਤਾਬਕ ਜੀਉ ਵੀ ਉਸੇ ਦਾ ਅੰਸ਼ ਹੈ ਇਸ ਲਈ ਇਹ ਵੀ ਉੱਜਲ ਹੈ ਇਸ ਲਈ ਲਫ਼ਜ਼ ਰਾਤ ਆ ਗਏ ਸਨ ਬੜੇ ਸਪਸ਼ਟ ਲਫ਼ਜ਼ ਕਿ ਖਿੰਥਾ ਜਲ ਕੋਇਲਾ ਭਾਈ ਤਾਗੇ ਕਾਂਚ ਨਾ ਲਾਗ ਜਿਹੜਾ ਉਸੇ ਦੇ ਵਿੱਚ ਬੈਠਾ ਹੈ ਤਾਗਾ ਉਹਨੂੰ ਆਂਚ ਵੀ ਨਹੀਂ ਲੱਗੀ ਉਸ ਅੱਗ ਦਾ ਸ਼ੋਲਾ ਉਹਨੂੰ ਨਹੀਂ ਜਲਾ ਸਕਿਆ ਜੀਉ ਨਹੀਂ ਜਲਦਾ ਤਨ ਖਤਮ ਹੁੰਦਾ ਹੈ ਜੀਉ ਨਹੀਂ ਜਲਦਾ ਜੀਉ ਨਹੀਂ ਮਰਦਾ ਹੁਣ ਅਗਲੇ ਪਾਸੇ ਆਇਆ ਕਹਿਣ ਲੱਗੇ ਗੋਬਿੰਦ ਉੱਜਲ ਉੱਜਲ ਹੰਸਾ ਜੀਵ ਵੀ ਜਿਹੜਾ ਅੰਦਰ ਬੈਠਾ ਜੀਵ ਹੈ ਜਿਹੜਾ ਰਾਮ ਦੀ ਅੰਸ਼ ਹੈ ਉਹ ਵੀ ਉੱਜਲ ਹੈ ਪਵਿੱਤਰ ਹੈ ਅਗਲੇ ਪਾਸੇ ਇੱਕ ਲਫ਼ਜ਼ ਨੇ ਉਹ ਲਫ਼ਜ਼ ਨੇ ਮਨ ਬਾਣੀ ਨਿਰਮਲ ਮੇਰੀ ਮਨਸਾ ਲਓ ਕਹਿਣ ਲੱਗੇ ਰੱਬ ਤੇ ਗੋਬਿੰਦ ਤਾਂ ਉੱਜਲ ਹੈ ਹੀ ਪਵਿੱਤਰ ਹੈ ਉਹਦਾ ਅੰਸ਼ ਜੀਵ ਵੀ ਪਵਿੱਤਰ ਹੈ ਉਹ ਵੀ ਨਿਰਮਲ ਹੈ ਤੇ ਮਨ ਦੀਆਂ ਜਿਹੜੀਆਂ ਭੈੜੀਆਂ ਵਾਸ਼ਨਾਵਾਂ ਨੇ ਇਸ ਲਈ ਉਹ ਬੁਰਾ ਬਣਿਆ ਹੋਇਆ ਉਹਦੀਆਂ ਵਾਸ਼ਨਾਵਾਂ ਬਦਲਦੇ ਤੇ ਉਹ ਕਿਵੇਂ ਬਦਲਣਗੀਆਂ ਮਨ ਬਾਣੀ
निर्मल मेरी मनसा। जिस दिन मन अंदर गुरु की बाणी गुरु का शब्द चला जाएगा, क्यों असी कहने मन जड़ा मतलब बाणी मन में धारण कर, कह लगे जिस दिन मन में गुरु का शब्द चला जाएगा उस दिन इंदिया मनसा जड़िया ने आसा बदल जाएगी, वह भी निर्मल हो जाएगी। एक दिन मन कहता क्लब जाना, एक दिन मन कहता ठेके ठेके जाना, दूजे दिन मन कहता नहीं मैं गुरुद्वारे जाना। मन नहीं कह जो ठेके गया मन की प्रेरणा मिली, जेड़ा क्लब गया उन्होंने भी मन की प्रेरणा मिली है, तीजे ने आख्या नहीं मैं उधर नहीं जाना मैं तो गुरुद्वारे जाना, उन्होंने भी मन की प्रेरणा तो बन गई है, मन सब बदल गई ना। गुरबाणी अंदर स्पष्ट लफ्ज गुरु कहते ने मैं मनसा तेरी खत्म नहीं करना चाहता, मन मैं तेनू बदलना चाहना, मैं तेरी मनसा खत्म नहीं करना चाहता। अपा सोनी साहब भी उतू पढ़ने सेवक की मनसा पूरी भई, यार गुरु का सेवक है ना उनकी मनसा खत्म नहीं हुई बल्कि गुरु ने पूरा पूरी की पूरी बची। क्यों? क्योंकि गुरु की रहमत का सदका हुण उनकी मत निर्मल हो गई है, हुण उनके विचों उनके मन विचों मनसा जिहड़ी है वह बुरी पैदा ही नहीं होंदी, वह भी निर्मल हो गई। गुरबाणी की तो सुखमनी साहब दी सेवक की मनसा पूरी भई, क्यों सतगुर ते निर्मल मत लई, हुण मनसा पूरी हो गई। हुण गुरु उस मनसा नूं पूरी कर रहा है, उधर कह रहे आसा मनसा सगल ते आगे, कहिंदे जिहड़ियां मन दियां अपनियां इच्छावां सन उहनां नूं मार दे खत्म कर दे। मनसा मार दुबदा सहज समाणी, पाया नाम अपारा हर रस चाख मन निर्मल होआ किरविख काटन हारा। उत्थे मनसा नूं मारना है जिहड़ियां मन दियां इच्छावां ने, ते उहनूं सतगुरु कोलों मत लै के उहदियां इच्छावां बदल देणियां ने, उह मनसा गुरु पूरियां करेगा। ते किन्ने स्पष्ट हर गल दा खिलारा पाया ने कहिंदे ने सेवक की मनसा पूरी भई, सतगुर ते निर्मल मत लई। हुण मन सतगुर होवे, हुण मन बेशक नाल भी जावे मंगता नहीं बनेगा, वह खपरा नहीं बनेगा, कासा नहीं बनेगा। हुण वह मन जिथे भी लै जाएगा उस मन के सहारे की उस मन के साथ की लोड़ है। तन मैं मनूंगा मन मैं सचा, उनका साथ नहीं टूटन देना, क्योंकि जे तू मन का साथ तोड़ लिया तेरे को भगती भी नहीं होनी, तेरे को गुरुद्वारे भी नहीं जाया जाना। इसलिए मन का साथ नहीं छड़ना, सतगुरु को निर्मल मत लैके उनकी मनसा बदल देनी। जदों वह मनसा बदल गई फिर गुरु तेरी वह मनसा पूरी करने भी तैयार होएगा। सेवक की मनसा पूरी भई, सतगुरु ते निर्मल मत लई। इस तरह कह लगे यो तरीका है, तू ये मन नू वस विच कर लवे ताकि इनकी मनसा बदल दे, ते जिन्नी देर तू मन नू वस विच नहीं करदा जीवन की एक रात मिली है और रात तेरी दुखा विच ही बीत जानी, क्योंकि मनसा दुरुस्त नहीं चंगियां नहीं, मनसा बदलन की लोड़ है। यो गल गुरु ने इस शब्द विच आखी ते कहन लगे बस आने होवे जन इस मन को बस आने होवे जन इस मन को मन बस जो नित भांदिया
जीवन दी रात दुखी क्यों हो रही है? क्योंकि तू मन दियां आसां दे पिछे लग रहा है, उंदी मनसा बदल नहीं रहा है। ਲੋਕਾਂ ਦੀ ਪ੍ਰੋੜਤਾ ਰੱਖਦਾ ਹੈ, ਕਿਉਂਕਿ ਸਮਝਣ ਲਈ ਹੋਰ ਖਿਲਾਰਾ ਪਾਉਣਾ ਪੈਂਦਾ, ਨਹੀਂ ਤੇ ਇੱਕ ਥਾਂ ਤੇ ਰੁਕ ਜਾਣ ਨਾਲ ਮਨ ਤੋਂ ਹੀ ਮਨੁੱਖ ਮੁਨਕਰ ਹੋ ਜਾਏਗਾ ਤੇ ਮਨ ਬਣਿਆ ਤੇ ਕੁਝ ਵੀ ਨਹੀਂ ਚੱਲਣਾ। ਗੁਰੂ ਨੇ ਹਰ ਪੱਖ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਸਮਝਾਇਆ ਹੈ ਤਾਂ ਕਿ ਜੀਵਨ ਦੀ ਹਰ ਔਕੜ ਦੂਰ ਹੋ ਜਾਏ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਰਾਜੇ ਕਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।